ਹਾਂਜੀ ਆ ਪੈਪਸੀ ਨਹੀਂ ਸਿਹਤ ਵਾਸਤੇ ਚੰਗੀ ਦੀ ਨਾ ਪੀਆ ਕਰੋ। ਆਹ ਬੰਦ ਹੋਣੀ ਚਾਹੀਦੀ ਹੈ। ਲੱਲਾ ਤੂੰ ਕੀ ਆਨਾ? ਬੰਦ ਹੋਣੀ ਚਾਹੀਦੀ। ਬੰਦ ਕਿਉਂ ਨਹੀਂ ਚਾਹੀਦੀ? ਹਾਂਜੀ ਤੇ ਕੰਮ ਕਰਾ ਲਿਓ ਬੰਦ ਹੋਣੀ ਹੈ। ਇਹ ਕਿਉਂ? ਤੋਂ ਬਗੈਰ ਅੱਖਾਂ ਨਹੀਂ ਖੋਲਦੀਆਂ। ਸਵੇਰ ਚਾਹ ਪੀਓ ਹੂੰ ਭਾਈ ਪੈਪਸੀ ਨਾਲ ਸਵੇਰ ਦਾ ਵੇਖ ਲਓ ਤੂੰ ਸਗਾਲਾ ਹੀ ਪਾਇਆ ਹੂੰ ਤੇ ਜੇ ਪੀਤੀ ਹੁੰਦੀ ਚੋਰੀ ਹੁਣ ਕਹਾਂ ਓਏ ਸਿਹਤ ਵਾਸਤੇ ਬੜੀ ਹਾਨੀਕਾਰਕ ਹੁੰਦੀ ਏ। ਹਾਨੀਕਾਰਕ ਹੋ ਤੈਨੂੰ ਕਿਹੜੇ ਡਾਕਟਰ ਦਾ ਛੜਿਆ ਹਾਨੀਕਾਰਕ ਹੁੰਦੀ ਹੈ? ਜਿਆਦੀ ਚੰਗੀ ਹੁੰਦੀ ਸਿਹਤ ਵਾਸਤੇ? ਲੈ ਹੁਣ ਦੱਸ। ਕਹਿੰਦੇ ਸਿਹਤ ਵਾਸਤੇ ਨਹੀਂ ਚੰਗੀ। ਨਹੀਂ ਚੰਗੀ ਹੁੰਦੀ। ਇਹਨੂੰ ਆ ਰਹਿਣ ਦੇ। ਨਹੀਂ ਆਂਦਾ ਇੱਕ ਕਾਸਾ ਚੰਗਾ ਹੁੰਦਾ। ਚਲ ਗੱਲ ਤੇ ਉਹਨੀ ਉੱਥੇ ਆ। ਪਾਕਿਸਤਾਨ ਵੀ ਗਿਆ ਡੀਯੂ ਸ਼ੂ ਪੀਂਦਾ ਰਿਹਾ ਵੇ। ਇਹਦੇ ਨਾਲ ਦੀ ਹੈ ਕੁਛ ਹਮਦੀਆ ਦੇ ਨਾਲ ਦੀ। ਉਹਨੇ ਉਹਦਾ ਨਹੀਂ ਸਵਾਦ ਇਹਦੇ ਨਾਲ ਦਾ। ਉਹਦਾ ਹੋਰ ਸਵਾਦ ਇਹਦਾ ਹੋਰ। ਤਾਂ ਤੂੰ ਕੀ ਤੇਰਾ ਕੀ ਪ੍ਰਚਾਰ ਹੈ? ਨਹੀਂ ਉਹ ਹੋ ਰਿਹਾ ਨਹੀਂ ਬੰਦ ਹੋਣੀ ਚਾਹੀਦੀ ਕਿ ਨਹੀਂ? ਬੰਦ ਹੋ ਗਏ ਤੇ ਕੰਮ ਕਿਸ ਤਰ੍ਹਾਂ ਫਿਰ ਕਰਨਾ? ਹਾਂ ਦੁਲਿਆ ਚੱਲਣੀ ਚਾਹੀਦੀ ਲੈ ਤੂੰ ਵੀ ਕਿਹੜੇ ਚੱਕਰਾਂ ਚਾਹਨਾ ਬੰਦ? ਬੰਦ ਹੋਣੀ ਤੂੰ ਐਵੇਂ ਆ ਨਾ ਮੈਂ ਬੰਦ ਹੋਈ ਜਾਂ ਜ਼ੁਕਾਮ ਬੰਦਾ ਜਾਂ ਲੱਗ ਜਾਂਦਾ। ਲੈ ਬੰਦਾ ਤਲਿਆ ਜਾਂਦਾ। ਉਹ ਸਿਆਲ ਹੈ ਨਾ। ਸਿਆਲ ਕਿੰਨਾ ਕਾ ਆ ਗਿਆ ਕੱਕਰ ਪੈਣ ਡਿਆ ਪਿਆ ਇੱਥੇ। ਜਿੱਦਣ ਬਾਰਿਸ਼ ਪੈ ਗਈ ਨਾ ਤੂੰ ਮਹੀਨਾ ਕੁ ਬੰਦ ਕਰ ਛੜਾਂਗੇ। ਜਾਓ ਚਲੋ ਇੰਜ ਕਰ ਲਓ ਹੈ ਇੰਜ ਕਰ ਲਓ।